ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ। ਮੈਂ ਹਾਂ ਤੁਹਾਡਾ ਹੋਸਟ ਹਰਪ੍ਰੀਤ ਸਿੰਘ, ਸਰੀ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਤੋਂ। ਪ੍ਰੋਗਰਾਮ ਦੇ ਸੈਕਿੰਡ ਵਿੱਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਵੈਸਟ ਲੰਡਨ ਦੇ ਵਿੱਚ, ਤੇ ਮੇਰਾ ਸਾਥ ਦੇਣਗੇ ਪਰਮਿੰਦਰ ਕੌਰ ਕੂਨਰ ਜੀ, ਜਿਹੜੇ ਕਿ ਖਾਲਸਾ ਟਾਰਟਨ ਦੇ ਬਾਨੀ ਹਨ। ਖਾਲਸਾ ਟਾਰਟਨ ਹੈ ਕੀ ਹੈ? ਜਿੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਖਾਸ ਤੌਰ 'ਤੇ ਬੈਗ ਪਾਈਪਰਸ ਅਸੀਂ ਦੇਖਦੇ ਹਾਂ ਤਾਂ ਉਹਨਾਂ ਨੇ ਕਿਲਟਸ ਪਾਈਆਂ ਹੁੰਦੀਆਂ ਨੇ, ਤਾਂ ਅਸੀਂ ਦੇਖਦੇ ਹਾਂ ਉਹਨਾਂ ਨੇ ਕਿ ਵੱਖਰੇ ਪੈਟਰਨਸ ਜਿਹੜੇ ਉਹ ਪਾਏ ਹੁੰਦੇ ਨੇ, ਉਹ ਸਾਰਿਆਂ ਨੂੰ ਪ੍ਰਭਾਵਿਤ ਕਰਦੇ ਹੈਗੇ ਨੇ। ਖਾਲਸਾ ਟਾਰਟਨ ਕਦੋਂ ਹੋਂਦ ਵਿੱਚ ਆਈ, ਇਸ ਦਾ ਕੀ ਮਕਸਦ ਹੈ, ਕੀ ਕੁਝ ਕਰ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਓ ਚੱਲਦੇ ਹਾਂ ਅਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪਰਮਿੰਦਰ ਜੀ, ਗੁੱਡ ਈਵਨਿੰਗ, ਵੈਲਕਮ ਟੂ ਦ ਪ੍ਰੋਗਰਾਮ। Good evening, Ji. Thank you for having me on your program. ਵੈਲਕਮ, ਥੈਂਕ ਯੂ। ਸੋ ਪਰਮਿੰਦਰ ਜੀ, ਲਿਟਲ ਬਿਟ ਅਬਾਊਟ ਯੋਰਸੈਲਫ, ਤੁਹਾਡਾ ਪਿਛੋਕੜ ਕੀ ਹੈਗਾ ਅਤੇ ਤੁਹਾਡਾ ਇੰਟਰਸਟ ਇਹ ਟਾਰਟਨ ਵਾਲੇ ਪਾਸੇ ਕਿਵੇਂ ਪਿਆ? ਹਾਂਜੀ, ਸੋ ਮੇਰਾ ਜਨਮ ਪੰਜਾਬ ਵਿੱਚ ਹੋਇਆ। ਲੁਧਿਆਣੇ ਦੇ ਕੋਲ ਪਿੰਡ ਹੈਗਾ ਗੋਬਿੰਦਗੜ੍ਹ। ਤੋਂ ਪੰਜਾਬ ਤੋਂ ਮੈਂ 3 ਕੁ ਮਹੀਨਿਆਂ ਦੀ ਸੀ ਜਦੋਂ ਮੇਰੇ ਪੈਰੈਂਟਸ ਮੈਨੂੰ ਅਫਰੀਕਾ ਲੈ ਗਏ, ਈਸਟ ਅਫਰੀਕਾ, ਡਾਰ es Salaam। ਅਤੇ ਉੱਥੇ ਮੇਰਾ 3 years ਤੱਕ ਮੈਂ ਜ਼ਿੰਦਗੀ ਗੁਜ਼ਾਰੀ ਅਤੇ ਫਿਰ ਅਸੀਂ ਇੰਗਲੈਂਡ ਆ ਗਏ ਸੀਗੇ। ਅਤੇ ਜਦੋਂ ਅਸੀਂ ਇੰਗਲੈਂਡ ਆਏ ਅਤੇ ਓਬਵੀਅਸਲੀ ਟਾਈਮ ਲੱਗਦਾ ਐਡਜਸਟ ਕਰਨ ਨੂੰ, ਬਟ ਮੇਰੀ ਪੜ੍ਹਾਈ ਤੋਂ ਬਾਅਦ ਮੈਂ ਕੰਮ 'ਤੇ ਲੱਗ ਗਈ ਅਤੇ ਮੇਰੀ ਫਸਟ ਟ੍ਰਿਪ 1979 ਦੇ ਵਿੱਚ ਮੈਂ ਸਕਾਟਲੈਂਡ ਗਈ ਸੀ। ਅਤੇ ਜਦੋਂ ਸਕਾਟਲੈਂਡ ਗਈ ਤਾਂ ਉੱਥੇ ਮੇਰੀ ਕਜ਼ਨ ਮਿਡਵਾਈਫ ਸੀਗੀ ਅਤੇ ਉਹ ਕਹਿੰਦੇ ਕਿ ਚਲੋ ਅਸੀਂ ਦਿਖਾਵਾਂ ਤੈਨੂੰ ਮੇਰਾ ਸ਼ਹਿਰ, ਹੈ ਨਾ, ਸਕਾਟਲੈਂਡ। ਤਾਂ ਅਸੀਂ ਬੈਲਮੋਰਲ ਹਾਈਲੈਂਡ ਗੇਮਸ ਹੁੰਦੀਆਂ ਨੇ ਸਕਾਟਲੈਂਡ ਵਿੱਚ। ਇਹ ਜਿਹੜੇ ਡਿਫਰੈਂਟ ਕਲੈਨ ਹੁੰਦੇ ਨੇ, ਜਿਵੇਂ ਕਿ ਜਾਤ ਨਹੀਂ ਹੁੰਦੀ ਪਰ ਉਹਨਾਂ ਦੇ ਪਿੰਡਾਂ ਦੇ ਵੱਖਰੇ ਵੱਖਰੇ ਰੰਗ ਹੁੰਦੇ ਆ ਜਿਹੜੇ ਉਹ ਕਿਲਟ ਪਾਉਂਦੇ ਆ। ਅਤੇ ਉਹਨਾਂ ਨੇ ਉੱਥੇ ਸਾਰੇ ਵੱਖਰੇ ਵੱਖਰੇ ਸ਼ਹਿਰਾਂ ਦੇ ਲੋਕ ਆਏ ਸੀ ਅਤੇ ਵੱਖਰੇ ਵੱਖਰੇ ਕਿਲਟ ਪਾਏ ਹੋਏ ਸੀਗੇ ਜਿਹੜੇ ਸਕਰਟ ਵਾਂਗੂ ਲੱਗਦੇ ਆ, ਹੈ ਨਾ। ਅਤੇ ਬੱਚੇ ਵੀ ਸੀ, ਐਡਲਟਸ, ਮੇਲਸ, ਫੀਮੇਲ, ਸਾਰੇ ਇੱਕੋ ਰੰਗ ਦੇ ਪਾਉਂਦੇ ਆ। ਅਤੇ ਮੈਂ ਬਹੁਤ ਖੁਸ਼ ਹੋਈ ਦੇਖ ਕੇ ਕਿ ਕਿੰਨੀ ਸੋਹਣੀ ਚੀਜ਼ ਹੈ। ਅਤੇ ਮੈਂ ਪੁੱਛਿਆ ਵੀ ਇਹ ਕੀ ਹੈ, ਤੁਸੀਂ ਕੀ ਪਾਇਆ ਹੋਇਆ, ਹੈ ਨਾ, ਇਹ ਕੀ ਰਿਪਰੈਜ਼ੈਂਟ ਕਰਦਾ? ਅਤੇ ਉਹ ਬੜੇ ਪ੍ਰਾਊਡਲੀ ਬਹੁਤ ਖੁਸ਼ ਹੋ ਕੇ ਦੱਸ ਰਹੇ ਸੀ ਕਿ ਇਹ ਸਾਡਾ ਕਲੈਨ ਹੈ। ਅਤੇ ਮੈਂ ਸੋਚਿਆ ਕਿ ਇਹਦਾ ਬਹੁਤ ਵਧੀਆ ਚੀਜ਼ ਹੈ, ਹੈ ਨਾ। ਅਤੇ ਵਾਪਸ ਜਦੋਂ ਮੈਂ ਪਲੇਨ 'ਤੇ ਆ ਰਹੀ ਸੀ ਅਤੇ ਮੈਂ ਸੋਚਿਆ ਕਿ ਸਾਡੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਵੀ ਇੱਕ ਬਹੁਤ ਖੂਬਸੂਰਤ ਕਲੈਨ ਬਣਾਇਆ ਜਿਸ ਦਾ ਨਾਮ ਹੈ ਖਾਲਸਾ। ਤੋ ਸੋਚਦੇ ਸੋਚਦੇ ਪਹੁੰਚ ਗਏ ਘਰ ਨੂੰ ਅਤੇ ਫਿਰ ਕੰਮਾਂ ਕਾਰਾਂ 'ਚ ਰੁੱਝ ਗਏ, ਬੱਚੇ ਹੋ ਗਏ। ਫਿਰ ਵੀ ਮੇਰਾ ਖਿਆਲ ਗਿਆ ਨਹੀਂ ਕਿ ਹੁਣ ਇਹ ਕਰਨਾ ਚਾਹੀਦਾ ਇਹ ਕੰਮ, ਹੈ ਨਾ। ਤੋ ਜਦੋਂ ਬੱਚਿਆਂ ਦੀ ਪੜ੍ਹਾਈ ਪੂਰੀ ਹੋ ਗਈ ਅਤੇ ਮੈਂ ਸੋਚਿਆ ਇਟਸ ਮਾਈ ਟਾਈਮ ਨਾਓ। ਆਪਣੇ ਪੜ੍ਹਾਈਆਂ 'ਚ ਖੂਬ ਹੈਗੇ ਆ ਅਤੇ ਹੁਣ ਮੈਂ ਕਰਦੀ ਹਾਂ। ਅਤੇ ਇਹ ਸੋਚ ਇਸ ਤਰ੍ਹਾਂ ਸੀ ਕਿ ਇਹ ਇਸ ਤਰ੍ਹਾਂ ਬਣਾਇਆ ਜਾਵੇ, ਕਿਉਂਕਿ ਜਦੋਂ ਮੈਂ ਛੋਟੀ ਹੁੰਦੀ ਸੀ, ਜਾਂਦੀ ਸੀ ਪਿੰਡ ਅਫਰੀਕਾ ਤੋਂ, ਅਤੇ ਦੇਖਦੀ ਸੀ ਕਿ ਬੱਚੇ ਕਈ ਸਕੂਲ ਨਹੀਂ ਜਾ ਸਕਦੇ ਅਤੇ ਅਸੀਂ ਬਹੁਤ ਧੂਮਧਾਮ ਨਾਲ ਸਕੂਲ ਜਾਂਦੇ, ਨਵੀਆਂ ਪੈਨਸਲਸ ਲੈ ਕੇ ਜਾਂਦੇ, ਨਵੀਂ ਯੂਨੀਫਾਰਮ, ਅਤੇ ਇਹ ਕਿਉਂ ਨਹੀਂ ਕਰ ਸਕਦੇ? ਅਤੇ ਇਸ ਦਾ ਐਂਡ ਇਹ ਹੈਗਾ ਕਿ ਖਾਲਸਾ ਟਾਰਟਨ ਮੈਂ ਆਪਣਾ ਗੁਰੂ ਗੋਬਿੰਦ ਸਿੰਘ ਦੀ ਰੈਪਰਜੈਂਟੇਸ਼ਨ ਕੀਤੀ ਅਤੇ ਫਿਰ ਤਾਂ ਕਿ ਆਪਾਂ ਸਾਰੇ ਪਾ ਕੇ ਜਿਹੜੀ ਇਹਦੀ ਕੰਟਰੀਬਿਊਸ਼ਨ ਆ 10% ਉਹ ਆਪਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਦੇਣਾ ਹੈ। ਵੈਰੀ ਨਾਈਸ। 79 ਦੀ ਇੰਸਪੀਰੇਸ਼ਨ ਜਿਹੜੀ ਹੈਗੀ ਹੈ ਤੁਸੀਂ ਮਨ 'ਚ ਰੱਖੀ ਅਤੇ ਫਾਈਨਲੀ ਤੁਸੀਂ ਇਸ ਦੇ ਬਿਜ਼ਨਸ ਸਟਾਰਟ ਕੀਤਾ। ਫॉर ਅ ਕਾਮਨ ਵਿਊਅਰਸ, ਇਫ ਯੂ ਕੁਡ ਟੈਲ ਅਸ ਬੇਸਿਕਲੀ ਵਾਟ ਡੂ ਯੂ ਮੀਨ ਬਾਈ tartan? Is it a kind of a design, specific design? Hanji, so tartan is also known as plaid. I think United States and Canada are familiar with plaid. ਤੇ ਇਹ ਹੈਗਾ checked fabric, ਹੈ ਨਾ। ਤੇ ਇਹਦੇ ਵਿੱਚ ਤੁਸੀਂ 4-5 ਰੰਗ ਯੂਜ਼ ਕਰ ਸਕਦੇ ਹੋ। ਤੇ ਇਹ ਆਪਣਾ ਜਿਹੜਾ ਖਾਲਸਾ ਟਾਰਟਨ ਆ, ਇਹਦੇ ਵਿੱਚ ਇੱਕ ਬਾਕਸ ਦਾ ਪੈਟਰਨ ਹੈਗਾ ਜਿਸ ਦੇ ਵਿੱਚ ਆਪਣੀ ਸਾਰੀ ਹੈਰੀਟੇਜ ਦੱਸੀ ਜਾ ਰਹੀ ਹੈ, ਸੱਚ ਦੀ। ਤੇ ਇਹ ਖੂਬਸੂਰਤੀ ਇਸ ਟਾਰਟਨ ਦੀ ਇਹ ਆ, ਤੇ ਮੈਂ ਤੁਹਾਨੂੰ ਦੱਸ ਦਾਂਗੀ ਜਦੋਂ ਤੁਸੀਂ ਰੈਡੀ। ਜੀ। ਸੋ ਜਿਹੜੀ ਖਾਸੀਅਤ ਦੀ ਤੁਸੀਂ ਗੱਲ ਕਰ ਰਹੇ ਹੋ, ਆਈ ਆਲਸੋ ਹੈਵ ਦ ਯੂਨੀਕ ਆਨਰ ਆਫ ਵੇਅਰਿੰਗ ਦਿਸ ਬਿਊਟੀਫੁਲ ਟਾਈ ਐਂਡ ਦਿਸ ਪਾਕਟ ਸਕੇਅਰ ਜਿਹੜਾ ਤੁਸੀਂ ਮੈਨੂੰ ਭੇਜਿਆ, ਅਤੇ ਇਸ ਦੇ ਵਿੱਚ ਇੱਕ ਵੱਖਰੇ ਕਿਸਮ ਦੇ ਜਿਹੜੇ ਡਿਜ਼ਾਈਨ ਹੈਗੇ ਅਤੇ ਕਲਰਸ ਹੈਗੇ ਨੇ ਉਹ ਰਿਪਰੈਜ਼ੈਂਟ ਕਰਦੇ ਨੇ, ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ। ਸੋ ਕੀ ਰਿਪਰੈਜ਼ੈਂਟ ਕਰਦੇ ਨੇ? ਹਾਂਜੀ, ਸੋ ਇਸ ਟਾਰਟਨ ਦੇ ਵਿੱਚ ਪੈਟਰਨ ਹੈਗਾ ਸਕੁਐਰ, ਜਿਹਦਾ ਬੋਰਡਰ ਵਾਈਟ ਲਾਈਨਸ ਹੈਗੀਆਂ, ਉਹਦੇ ਵਿੱਚ 10 ਲਾਈਨਸ ਹੈਗੀਆਂ ਨੇ, 10 ਕਾਲਮਸ ਮੈਂ ਕਹਿ ਸਕਦੀ ਹਾਂ। ਉਹਦੀ ਰੈਪਰਜੈਂਟੇਸ਼ਨ ਸ਼ੁਰੂਆਤ ਤੋਂ 10 ਗੁਰੂ ਸਾਹਿਬਾਂ ਦੀ ਹੈ। ਅਤੇ ਇਹ ਜਿਹੜਾ ਇਹਦੇ ਵਿੱਚ 5 ਰੰਗ ਵਰਤੇ ਜਾਂਦੇ ਨੇ, ਔਰੇਂਜ ਐਂਡ ਬਲੈਕ
ਕਾਲਾ ਤੇ ਸੰਤਰੀ ਰੰਗ ਅਸੀਂ ਜਦੋਂ ਗੁਰਦੁਆਰੇ ਜਾਂਦੇ ਆ ਨਾ ਤੇ ਬਾਹਰ ਦਰਬਾਰ ਸਾਹਿਬ ਦੇ ਆਪਣੇ ਨਿਸ਼ਾਨ ਸਾਹਿਬ ਹੁੰਦਾ, ਇਹਦੀ ਇਨਸਪੀਰੇਸ਼ਨ ਇੱਥੋਂ ਲਿੱਤੀ ਗਈ ਹੈ। ਤੇ ਫਿਰ ਜਦੋਂ ਅਸੀਂ ਗੁਰਦੁਆਰੇ ਦੇ ਅੰਦਰ ਜਾਂਦੇ ਆ, ਦਰਬਾਰ ਸਾਹਿਬ ਦੇ ਅੰਦਰ ਜਾਂਦੇ ਆ, ਚਿੱਟੀਆਂ ਚਾਦਰਾਂ ਹੁੰਦੀਆਂ ਹੈ, ਪੀਸਫੁਲ ਸੈਟਅਪ ਹੁੰਦਾ ਹੈ, ਉਹਦਾ ਵਾਈਟ ਕਲਰ ਦਾ ਇਨਸਪੀਰੇਸ਼ਨ ਉੱਥੋਂ ਲਿਆ ਗਿਆ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਰਬਾਰ ਸਾਹਿਬ ਦੇ ਵਿੱਚ ਉਸ ਦਾ ਅੰਮ੍ਰਿਤਸਰ ਰੈਪਰੈਜ਼ੈਂਟੇਸ਼ਨ ਉਹ ਪੀਲੇ ਰੰਗ ਵਿੱਚ ਲਿਆ ਗਿਆ ਹੈ। ਤੇ ਜਿਹੜਾ ਆਪਣਾ ਨੀਲਾ ਰੰਗ ਹੈਗਾ ਆ ਤੁਹਾਡੇ ਪੈਟਰਨ ਦੇ ਵਿੱਚ, ਉਹ ਆਪਣਾ ਬਾਣੇ ਦਾ ਰੰਗ ਹੈਗਾ ਜੀ। ਤੇ ਇਸ ਪੈਟਰਨ ਦੇ ਵਿੱਚ ਕਿੰਨਾ ਕੁਛ ਆਪਾਂ ਜੇ ਕਿਸੇ ਨੂੰ ਗਿਫਟ ਦਿੰਦੇ ਆ, ਦੇ ਨਾਲ ਕਾਰਡ ਵੀ ਆਂਦਾ, ਉਹ ਦੱਸ ਦਿੰਦੇ ਆ। ਪਰ ਇਸ ਤੋਂ ਇਲਾਵਾ ਹੋਰ ਵੀ ਹੈ ਜੀ, ਜਿਹੜੀਆਂ ਪੰਜ ਬਲੂ ਲਾਈਨਸ ਨੇ, ਉਹਦੀ ਰੈਪਰੈਜ਼ੈਂਟੇਸ਼ਨ ਹੈਗੀ ਆ 5 ਪਿਆਰੇ, 5 ਤਖਤ, ਆਪਣੀਆਂ 5 ਬਾਣੀਆਂ ਦਾ ਪਾਠ ਰੈਪਰੈਜ਼ੈਂਟੇਸ਼ਨ, ਤੇ 5 ਪਿਆਰੇ, 5 ਤਖਤ। ਹਾਂਜੀ, ਸੌਰੀ ਮੈਂ ਥੋੜਾ ਨਰਵਸ ਹੈਗੀ ਹਾਂ। ਹਾਂਜੀ, ਤੇ ਜਿਹੜਾ ਪੀਲਾ ਰੰਗ ਹੈਗਾ ਜੀ, ਉਹਦੇ ਆਲੇ ਦੁਆਲੇ orange ਦੇ 4 ਹੈ ਨਾ, ਉਹ ਰੈਪਰੈਜ਼ੈਂਟੇਸ਼ਨ ਹੈਗੀ ਆ ਫਰਸਟ ਪ੍ਰੈਜ਼ੈਂਸ ਆਫ ਗੁਰੂ ਗ੍ਰੰਥ ਸਾਹਿਬ ਐਟ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਦੇ ਜਿਹੜੇ ਉਹ orange 4 ਸਕੁਅਰਸ ਹੈਗੇ ਆ, ਉਹ 4 ਸਾਹਿਬਜ਼ਾਦਿਆਂ ਦੀ ਰੈਪਰੈਜ਼ੈਂਟੇਸ਼ਨ ਹੈਗੀ ਆ। ਔਰ ਆਲਸੋ ਚਾਰੇ ਦਰਵਾਜ਼ੇ ਜੋ ਦਰਬਾਰ ਸਾਹਿਬ ਨੂੰ ਜਾਂਦੇ ਆ, ਸਾਰਿਆਂ ਦੀ ਵੈਲਕਮ ਵਾਸਤੇ ਕਿ ਤੁਸੀਂ ਕਿੱਥੇ ਦੇ ਵੀ ਹੋਵੋ, ਕਿੱਧਰੋਂ ਵੀ ਆਵੋ, ਉੱਥੋਂ। ਐਕਸਲੈਂਟ, ਵੰਡਰਫੁਲ। ਇੱਕ ਕੋਈ ਬਿਜ਼ਨਸ ਸਟਾਰਟ ਕਰਨਾ ਹੋਏ, ਪਰ ਉਸ ਦੇ ਵਿੱਚ ਤੁਸੀਂ ਜਿਹੜੇ ਸਿੱਖ ਪ੍ਰਿੰਸੀਪਲਸ ਨੂੰ ਨਾਲ ਜੋੜ ਕੇ ਤੇ ਨਾਲ ਜਿਹੜਾ ਸਕਾਟਿਸ਼ ਕਲਚਰ ਜਿਹਨੂੰ ਅਸੀਂ ਕਹੀਏ, ਆਮ ਤੌਰ ਦੇ ਉੱਤੇ ਅਸੀਂ ਕਿਲਟਸ ਦੇ ਬਾਰੇ ਜਦੋਂ ਗੱਲ ਕਰਦੇ ਹਾਂ ਤਾਂ ਉਹ ਸਕਾਟਲੈਂਡ ਨਾਲ ਹੀ ਜੁੜੇ ਜਾਂਦੇ ਨੇ ਦੁਨੀਆ ਭਰ ਦੇ ਵਿੱਚ। ਸੋ 79 'ਚ ਤੁਸੀਂ ਗਏ, ਤੁਸੀਂ ਇੰਸਪਾਇਰ ਹੋਏ, ਬਟ ਵਿਦ ਪੈਸੇਜ ਆਫ ਟਾਈਮ ਵਨ ਫੋਰਗੇਟਸ। But what was that one thing which kept you inspired to continue and finally you started off with this business? ਕਦੋਂ ਇਹ ਸ਼ੁਰੂ ਹੋਇਆ ਜੀ? My faith of the Guru Sahib since childhood. And I think that is very important to highlight this day and age, especially ਆਪਾਂ ਨੂੰ ਸਿੱਖਾਂ ਨੂੰ ਜੋ ਆਪਾਂ ਦਸਤਾਰ ਬੰਨ੍ਹਦੇ ਆ, ਹਾਂਜੀ, ਆਪਾਂ ਨੂੰ ਆਪਣੀ ਬਹੁਤ ਕਨਫਿਊਜ਼ਨ ਹੋ ਰਹੀ ਆ। ਬਟ ਜਿਹੜਾ ਮੇਰਾ ਫੇਥ ਸੀ, ਮੇਰਾ ਗੁਰੂ ਦੇ ਨਾਲ ਪਿਆਰ ਸੀ, ਜਿਹੜਾ ਉਸਨੇ ਮੈਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖਿਆ ਔਰ ਹਮੇਸ਼ਾ ਹੀ ਯਾਦ ਦਿਲਵਾਇਆ ਕਿ ਉਸ ਮਾਲਿਕ ਤੋਂ ਸਿਵਾਏ ਹੋਰ ਕੁਛ ਹੋ ਨਹੀਂ ਸਕਦਾ ਕੋਈ ਕੰਮ। ਸੋ ਜਦੋਂ ਇਸ ਦਾ ਵੀ ਪ੍ਰੋਜੈਕਟ ਸ਼ੁਰੂ ਕਰਨਾ ਸੀ, ਮੈਂ ਆਪਣੀ ਮਦਰ ਦੇ ਨਾਲ ਦਰਬਾਰ ਸਾਹਿਬ ਗਈ ਸੀਗੀ ਤੇ ਉਹਨਾਂ ਦਾ 80th ਬਰਥਡੇ ਸੀ। ਸੋ ਅਸੀਂ ਉੱਥੇ ਗਏ ਤੇ ਉੱਥੇ ਜਾ ਕੇ ਅਸੀਂ ਉਸ ਟਾਈਮ ਦੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀਗੇ, ਉਹਨਾਂ ਦੇ ਕੋਲ ਗਏ ਤੇ ਉਹਨਾਂ ਨੂੰ ਦੱਸਿਆ ਕਿ ਇਹ ਮੇਰਾ ਵਿਚਾਰ ਹੈ, ਕੋਈ ਗਲਤ ਕੰਮ ਤੇ ਨਹੀਂ ਹੈ। ਤੇ ਉਹ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਮੈਨੂੰ ਸਿਰੋਪਾ ਵੀ ਦਿੱਤਾ ਸੀ ਤੇ ਕਹਿੰਦੇ ਸੀ ਕਰੋ ਸ਼ੁਰੂ ਕੰਮ। ਹਾਂਜੀ, ਵੰਡਰਫੁਲ। ਕਿਹੜਾ ਸਾਲ ਸੀ ਜੀ ਇਹ? ਉਹ 19 ਮੈਨੂੰ ਖਿਆਲ ਨਹੀਂ ਆ ਰਿਹਾ ਹੁਣ, ਮੇਰੇ ਮੰਮੀ 80 ਸਾਲਾਂ ਦੇ ਹੋਏ ਸੀ ਉਦੋਂ। ਮੈਂ ਹੁਣ ਇਹ ਥੋੜੀ ਦੇਰ ਨੂੰ ਦੱਸ ਦੂੰਗੀ, ਕੋਈ ਨਾ, ਸਾਈਡ ਤੇ ਮੈਥਸ ਕਰਕੇ। Okay, it's time for a break also. Do the mathematics. We'll go for a break and we'll be back and we'll continue with the discussion. ਕੀ ਤੁਸੀਂ ਸਰੀ, ਡੈਲਟਾ, ਰਿਚਮੰਡ, ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ? ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ, ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ, ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ। ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ। ਹਰ ਰੰਗ ਹੈ ਸਾਡੇ ਕੋਲ, ਹਰ ਮਾਡਲ, ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ। ਅਸੀਂ ਇੱਕ ਪਰਿਵਾਰ ਹਾਂ, ਸਾਡਾ ਕਰਮ ਹੈ ਅੱਗੇ ਵਧਾਉਣਾ, ਸਫ਼ਰ ਨੂੰ ਸੌਖਾ ਬਣਾਉਣਾ। ਬਸੰਤ ਮੋਟਰਸ, ਤੁਹਾਡੇ ਨਾਲ, ਤੁਹਾਡੇ ਕਰਕੇ। है जुल्म ढाने का अंदाज भी कितना हंसी, हमारी जान पर बनाई है जब जब उसने अंगड़ाई ली। कभी खामोश रहते हैं, कभी शोर होता है। मोहब्बत में शरारत का मजा कुछ और होता है। दिल को जज्बात का तोहफा, खामोशियों को बात का तोहफा, खूबसूरती में जड़ी नजाकत अदाओं की चांद से मुखड़े को चांद सा तोहफा। भारत ज्वेलर्स, सच्चे प्यार की चमक जैसा। पायल बिजनेस सेंटर, सरी।
ਕੁਦਰਤ ਦੇ ਸੌਮਿਆਂ ਦੀ ਵਰਤੋਂ ਆਯੁਰਵੇਦਾ ਰਾਹੀਂ 5000 ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਕੈਨੇਡਾ ਵਿੱਚ ਹੀ ਬਣਾਏ ਗਏ ਹੈਲਥ ਕੈਨੇਡਾ ਵੱਲੋਂ ਅਪਰੂਵਡ 100% ਸ਼ੁੱਧ ਆਯੁਰਵੈਦਿਕ ਡਾਇਟਰੀ ਸਪਲੀਮੈਂਟਸ ਦਾ ਲਾਭ ਲੈ ਸਕਦੇ ਹੋ। ਸਟ੍ਰੈਸ, ਐਂਗਜ਼ਾਇਟੀ, ਇਨਸੋਮਨੀਆ, ਬਲੱਡ ਸ਼ੂਗਰ, ਕਿਡਨੀ, ਬਲੈਡਰ, ਹਾਜ਼ਮਾ, ਆਈਸਾਈਟ ਜਾਂ ਕਿਸੇ ਵੀ ਕਿਸਮ ਦੀ ਬਿਮਾਰੀ ਦਾ ਆਰਗੈਨਿਕ ਇਲਾਜ, ਜੋੜਾਂ ਦੀਆਂ ਦਰਦਾਂ ਤੇ ਸਰੀਰਕ ਮਸਾਜ ਲਈ ਕਈ ਕਿਸਮ ਦੇ ਆਯੁਰਵੈਦਿਕ ਤੇਲ ਵੀ ਉਪਲਬਧ ਹਨ। ਹੋਲਸੇਲ ਕੀਮਤਾਂ ਲਈ ਕਾਲ 604 628 2003। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਮੇਰਾ ਸਾਥ ਦੇ ਰਹੇ ਨੇ ਪਰਮਿੰਦਰ ਕੌਰ ਕੂਨਰ, ਜਿਹੜੇ ਕਿ ਸਾਡੇ ਮਹਿਮਾਨ ਨੇ ਵੈਸਟ ਲੰਡਨ ਤੋਂ, ਤੇ ਖਾਲਸਾ ਟਾਰਟਨ ਇਹਨਾਂ ਨੇ ਕੰਪਨੀ ਜੋ ਸਟਾਰਟ ਕੀਤੀ ਉਸ ਸੰਬੰਧ ਵਿੱਚ ਗੱਲਬਾਤ ਕਰ ਰਹੇ ਹਾਂ। ਇਸ ਤੋਂ ਪਹਿਲਾਂ ਕਿ ਵਾਪਸ ਉਹਨਾਂ ਨੂੰ ਲੈ ਕੇ ਆਈਏ, ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਅਗਨੀਹੋਤਰੀ ਇਮੀਗ੍ਰੇਸ਼ਨ ਕੰਸਲਟਿੰਗ ਦੇ ਸਹਿਯੋਗ ਦੇ ਨਾਲ। ਟੈਂਪਰੇਰੀ ਸਟੇਟਸ PR, ਨਵੇਂ ਹੋ ਕੈਨੇਡਾ ਵਿੱਚ, ਅੰਤਰਰਾਸ਼ਟਰੀ ਵਿਦਿਆਰਥੀ ਹੋ, ਸਿਟੀਜ਼ਨਸ਼ਿਪ ਬਾਰੇ ਜਾਣਕਾਰੀ ਲੈਣੀ ਹੈ, ਹਾਇਰ ਕਰ ਰਹੇ ਨੇ ਫੋਰਨ ਵਰਕਰਸ, ਐਕਸਪ੍ਰੈਸ ਐਂਟਰੀ ਬਾਰੇ ਗੱਲਬਾਤ ਕਰਨੀ ਹੈ, ਸਪਾਂਸਰ ਕਰ ਰਹੇ ਨੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ। ਤੁਹਾਡੀ ਮਦਦ ਕਰ ਸਕਦੇ ਨੇ ਨੀਰਾ ਅਗਨੀਹੋਤਰੀ, ਜੋ ਕਿ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ। ਫॉर ऑनेस्ट एंड रिलायबल इन्फॉर्मेशन कॉल 6045972284 604 597 2284। ਸਾਡੇ ਅਗਲੇ ਸਹਿਯੋਗੀ ਹਨ AMC ਇੰਸ਼ੋਰੈਂਸ। ਇਹਨਾਂ ਦੀਆਂ 9 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਤੁਹਾਨੂੰ ਹਫਤੇ ਦੇ 7 ਦਿਨ ਸਰਵ ਕਰਦੀਆਂ ਨੇ, ਸਵੇਰੇ 8:30 ਤੋਂ ਲੈ ਕੇ ਰਾਤ ਦੇ 9 ਵਜੇ ਤੱਕ। ਸੋ ਇਫ ਯੂ ਲੁਕਿੰਗ ਫॉर ਹੋਮ, ਆਟੋ, ਟਰੈਵਲ, ਬਿਜ਼ਨਸ, ਲਾਈਫ ਔਰ ਰਿਕ੍ਰੀਏਸ਼ਨਲ ਇੰਸ਼ੋਰੈਂਸ, ਦੇ ਕੈਨ ਹੈਲਪ ਯੂ ਆਊਟ। 6045076666 604 507 6666 ਇਹਨਾਂ ਦਾ फ़ोन नंबर है। सो चलते हैं जी परमिंदर जी कोल, ते गलबात का सिलसिला अगे शुरू करते हैं। मैथमैटिक्स इन्होंने कर ली होएगी ब्रेक के दौरान। सो परमिंदर जी, कदों शुरू किया तुसीं अपना बिजनेस, ते खास तौर उत्ते टार्टन जिहड़ा हैगा, जो असीं हिस्टरी देखते हैं, डेट बैक्स काफ़ी पिछे जाता है, 19th सेंचुरी चले जाता है। सो उस तो बाद तुसीं सिख प्रिंसिपल्स नूं इनू इनकॉर्पोरेट करके जदों ये बिजनेस शुरू किया, तो ये मैसेज वननेस ऑफ ह्यूमैनिटी का जिहड़ा तुसीं देना शुरू किया, what were the type of challenges that you faced initially? I think I was very fortunate. ਚੈਲੰਜਸ, ਜਦੋਂ ਮੈਂ ਸਕਾਟਲੈਂਡ ਗਈ ਨਾ, ਜਿਹੜਾ ਬੰਦਾ ਜਿਹਨੇ ਮੈਂ ਤੇ ਇਹ ਡੱਬੀਆਂ ਵਗੈਰਾ ਰੰਗ ਪਾ ਨਹੀਂ ਸੀ ਨਾ ਸਕਦੀ, ਮੇਰਾ ਤੇ ਖਿਆਲ ਸੀਗਾ, ਮੇਰੀ ਸੋਚ ਸੀਗੀ, ਮੈਂ ਡਿਜ਼ਾਈਨ ਫਾਊਂਡਰ ਹੈਗੀ ਆ। ਫਿਰ ਮੈਂ ਲੱਭਿਆ ਕਿ ਕੌਣ ਇਹ ਡਿਜ਼ਾਈਨ ਕਰ ਸਕੇਗਾ, ਤੇ ਫਿਰ ਮੈਂ ਸਕਾਟਲੈਂਡ ਦੇ ਮਿਡ ਕੰਟਰੀ ਦੇ ਵਿੱਚ ਗਈ, ਜਿੱਥੇ ਕਿ ਉਹ ਟਾਰਟਨਸ ਅਥਾਰਟੀ ਦਾ ਵੱਡਾ ਸਭ ਤੋਂ ਸੀਗਾ, ਤੇ ਉਹਦਾ ਨਾਮ ਹੈਗਾ ਬ੍ਰਾਇਨ ਵਿਲਟਨ। ਤੇ ਜਦੋਂ ਮੈਂ ਉਸਦੇ ਨਾਲ ਮੀਟਿੰਗ ਕੀਤੀ, ਤੇ ਉਹ ਬੜਾ ਹੀ ਹੈਰਾਨ ਹੋਇਆ ਕਿ ਇੱਕ 5 ਫੁੱਟ 2 ਦੀ ਕੁੜੀ, ਤੇ ਉਹ ਆਪ 6 ਫੁੱਟ 9 ਇੰਚ tall gentleman, properly dressed in his tartan and so proud Scot. And when I sat there and I told him about Sikhism, okay, this is what I plan to do, he straight away went on to the computer, Googled sara kuch, and by the time I finished with him, I think he became half a Sikh. He said, I love it, and I would be very grateful if I would be given the authority to do it. I said, let's do it. So it was quite a journey. ਵਿੱਚ ਵਿਚਾਲੇ ਫਿਰ ਮੈਂ ਸੋਚਦੀ ਸੀਗੀ ਕਿ ਹਾਏ, ਏਡਾ ਵੱਡਾ ਕੰਮ ਮੈਂ ਕਿੱਦਾਂ ਕਰ ਸਕੂੰਗੀ। ਜਦੋਂ ਵੀ ਮੈਨੂੰ ਕੋਈ ਮੁਸੀਬਤ ਆਣੀ ਨਾ, believe you me, I used to go to the Gurdwara in Hounslow, Hibernia Road, and I used to just sit there quietly, have a quiet conversation with Vaheguru and say, manu tusi na mere sir to मेहर भरिया हथ रखिया, छड्डियो ना, ते सच्ची नहीं उन्हां ने छड्डिया। एक्सीलेंट। सो ਜਦੋਂ ਤੁਸੀਂ ਗੱਲਬਾਤ ਕੀਤੀ, ਤੇ ਉਸ ਤੋਂ ਬਾਅਦ ਖਾਲਸਾ ਟਾਰਟਨ ਤੁਸੀਂ ਨਾਂ ਰੱਖਿਆ। ਅਗੇਨ, ਜਿਸ ਤਰ੍ਹਾਂ ਮੈਂ ਕਿਹਾ ਕਿ ਇਹਦਾ ਇਤਿਹਾਸ ਬੜਾ ਇੰਪੋਰਟੈਂਟ ਹੈਗਾ, ਜਿਸ ਦੇ ਬਾਰੇ ਹਰ ਇੱਕ ਕੋਈ ਸਪੈਸ਼ਲੀ ਦ ਸਕਾਟਿਸ਼ ਫੀਲ ਪ੍ਰਾਊਡ of their own history, and especially जो तुसी सिख इतिहास नूं इन्हां दे नाल जोड़िया, तो डेफिनेटली एक बड़ा सोहना कंबीनेशन आया। बट खालसा टार्टन नां रखिया जदों तुसी, एंड तुसी फिर प्रमोशन शुरू करनी कीती, लोकां तक तुसी किवें मैसेज पहुँचाया वननेस ऑफ ह्यूमैनिटी दा, ते जिहड़े कलर्स जिहड़े जिस तरह तुसी पहले सेगमेंट दस्सिया जो रिप्रेजेंट करदे हैगे ने? सो खालसा, ते मैं उन्हां नूं पहलां दस्सिया कि जिहड़ा खालसा है ना, ਉਹਦਾ मीनिंग हैगा ट्रू खालसा। हाँ जी जी। खालिस अरबिक दा वर्ड भी हैगा खालसा, साडे गुरु ने सानू नाम दिता खालसा, द ट्रूथ ਇਹ ਵੀ ਆ ਕਿ ਇੱਕੇ परमात्मा है, ਅਸੀਂ ਉਸਨੂੰ ਹੀ ਮੰਨਣਾ ਹੈ, ਇੱਕੇ ਰੱਬ ਹੈ, ਔਰ ਮਾਨਸ ਕੀ ਜਾਤ ਸਭ ਇੱਕ ਹੈ। ਤੇ ਇਹਦੀ ਮੈਸੇਜ ਸਿੱਧਾ ਆ ਜਾਂਦੀ ਹੈ, ਤੇ ਵਨਨੈਸ ਆਫ ਹਿਊਮੈਨਿਟੀ ਤਾਂ ਇੰਗਲਿਸ਼ ਦੇ ਵਿੱਚ ਲਿਖਿਆ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਜੀ। ਹਾਂਜੀ। ਸੋ ਅਗੇਨ ਇਹਨੂੰ ਤੁਸੀਂ ਪ੍ਰਮੋਟ ਕਰਨਾ ਸ਼ੁਰੂ ਕੀਤਾ, ਬਟ ਇਹ ਮੈਸੇਜ ਜਿਹੜਾ ਹੈਗਾ
ਇਹ ਕਿਵੇਂ ਤੁਸੀਂ ਲੋਕਾਂ ਤੱਕ ਪਹੁੰਚਾਇਆ, and what was the kind of response that you got from the community and apart from that from outside also? So I must be I'm very happy to say ਕਿ ਜਿਹੜਾ ਮੈਨੂੰ outsiders ਨੇ ਦਿੱਤਾ ਨਾ ਇਹਦੀ compliments, it was just amazing. ਉਹ ਮੈਨੂੰ ਕਹਿੰਦੇ ਸੀਗੇ ਕਿ this is the world now that needs this message, the oneness of humanity. And for the Sikh community, they were very happy that there is something like this coming on. There have been tartans by the name of other tartans made by the Sikhs, but they've just been made by for their family. But this Khalsa Tartan is Guru Gobind Singh's family tartan. Right. So I feel very blessed that this soch came into my head. Mainu eh soch mili ke ਇਹ ਜਿਹਾ ਕੰਮ ਕੀਤਾ ਜਾਵੇ for the future and for the present. Tartan is said to be one of the most popular textile patterns ਕਿਹਾ ਜਾਂਦਾ ਹੈਗਾ, and then ਜਿਹੜੀ ਤੁਸੀਂ ਸੋਚ ਵਿੱਚ ਇਨਕੋਰਪੋਰੇਟ ਕੀਤੀ ਉਸ ਨਾਲ ਤਾਂ ਇੱਕ ਡਿਫਰੈਂਟ ਕਿਸਮ ਦਾ ਪ੍ਰੋਡਕਟ ਜਿਹੜਾ ਹੈ ਉਹ ਮਾਰਕੀਟ ਵਿੱਚ ਆਇਆ. So what are the kind of products that are being manufactured right now by Khalsa Tartan? Sure. So ਇਹਦੀ ਥੋੜੀ ਮੈਂ ਹੋਰ ਵਿਚਾਰ ਦੇ ਦਵਾਂ ਤੁਹਾਨੂੰ. Khalsa Tartan is a unique fashion tartan. It is unique because of the representation, and it is also unique because it's completely, from the thread to the final stitching, is made in Britain. Okay. And I am very proud to say that I'm also part of Make It British, a member of Make It British, because in 2011, the lady who founded Make It British tried to bring everything back to home and have things made in Britain and get manufacturing done. And I came across her because I was looking for a manufacturer in Britain. And I'm very, very blessed and very grateful to Vaheguru that I have got some amazing manufacturers who, when I tell them what I would like to do, they are very happy to do it. I don't even have to beg to them. This is how lucky I am. Right. So all the items that the products that we've done, so we started off with the scarf, which is lamb's wool, and it's been made in Scotland. It's been actually made by the same manufacturers who make the scarves that some of us pay about 500, 400 pounds for it. So it comes from those places. And then I got the fabric woven by one of the oldest mills in Yorkshire in England, and they are manufacturers of worsted and everything else to many other designers. So Khalsa is in there with them. So we make with that fabric, worsted fabric, it's suiting material. We make our ties, which are once again made by the topmost guy in England. So I've got Scotland, England. He makes ties and he dresses the Bollywood, Hollywood, and the Golden Globe actors and global sales for him. So he was very honored to take part in doing this work for me. And we are now going into producing more products. Watch the time. In a few months, we'll have new stuff coming through. But apart from the pocket squares ties, you're also producing cufflinks and Cufflinks, kilts yes. also. Right. And Kilts, of course, yes. So the first ever kilt that one sees on our website is actually made by the makers who made Sean Connery's kilt. So they were very honored to make another very unique kilt. And there is only one of that type. But we are now getting orders for kilts to be made, and our manufacturers are in Scotland, and they are very famous too. I will not disclose their name yet. right. So Parminder ji, I feel as a Canadian privileged to wear this beautiful tie that you have sent me, and also the name. You that look you are very taking. handsome in it. Oh, thank you so much. Thank you. So and it's again time for a short break. Let's go for a break. We'll be shortly back. And in the last segment, I would like to talk to you about the parade that you attended in New York. And it's the first time it has happened that you represented over there. So we'll talk in details about that. So we'll be shortly back.
ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਐਕਸੈਸਰੀਜ਼ ਤੱਕ ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। Today, Sikh communities in Canada and around the world celebrate Vaisakhi. This is one of the most important celebrations of the Sikh religion, marking the solar new year, harvest, and spring. Your culture, history, and heritage have enriched our country from coast to coast to coast. So on behalf of the Conservative Party of Canada, happy Vaisakhi to everyone celebrating. When ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਅੱਜ ਮੇਰਾ ਸਾਥ ਦੇ ਰਹੇ ਨੇ ਪਰਮਿੰਦਰ ਕੌਰ ਕੂਨਰ ਜੀ, ਜਿਹੜੇ ਸਾਡੇ ਮਹਿਮਾਨ ਨੇ ਵੈਸਟ ਲੰਡਨ ਤੋਂ। ਖਾਲਸਾ ਟਾਰਟਨਸ ਨਾਂ ਦੀ ਕੰਪਨੀ ਚਲਾਉਂਦੇ ਨੇ ਤੇ ਜਿਸ ਤਰ੍ਹਾਂ ਨੇ ਬ੍ਰੇਕ ਤੋਂ ਪਹਿਲਾਂ ਦੱਸਿਆ ਸਾਨੂੰ ਟਾਰਟਨ ਦੀ ਹਿਸਟਰੀ ਤੇ ਉਸ ਦੇ ਨਾਲ ਨਾਲ ਕਿਸ ਤਰੀਕੇ ਨਾਲ ਇਹਨਾਂ ਨੇ ਸਿੱਖੀਜ਼ਮ ਦੇ ਪ੍ਰਿੰਸੀਪਲਸ ਨੂੰ ਇਸ ਵਿੱਚ ਇਨਕੋਰਪੋਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲ ਹੀ ਵਿੱਚ ਨਿਊਯਾਰਕ ਗਏ ਸਨ ਜਿੱਥੇ ਕਿ ਇੱਕ ਬਹੁਤ ਵੱਡੀ ਪਰੇਡ ਦੇ ਵਿੱਚ ਖਾਲਸਾ ਟਾਰਟਨ ਨੇ ਪਾਰਟਿਸਿਪੇਟ ਕੀਤਾ। ਕੀ ਸੀ ਇਹ ਪਰੇਡ? ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਉਸ ਤੋਂ ਬਾਅਦ ਵਾਪਸ ਲੈ ਕੇ ਆਉਂਦੇ ਹਾਂ ਪਰਮਿੰਦਰ ਜੀ ਨੂੰ। ਸੋ ਬੜੇ ਮਾਣ ਨਾਲ ਖਾਲਸਾ ਟਾਰਟਨ ਨੇ ਪਾਰਟਿਸਿਪੇਟ ਕੀਤਾ ਇਸ ਪਰੇਡ ਦੇ ਵਿੱਚ, ਜਿੱਥੇ ਕਿ ਅਸੀਂ ਦੇਖ ਰਹੇ ਹਾਂ, ਸੁਣਿਆ ਅਸੀਂ ਬੈਕ ਪਾਈਪਰਸ ਜਿਹੜੇ ਸਨ, ਉਸ ਦੇ ਨਾਲ ਗ੍ਰੈਂਡ ਮਾਰਸ਼ਲ ਜੋ ਸੀ ਉਹਨਾਂ ਦੇ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ ਅਤੇ ਆਪਣੀ ਡਰੈਸ ਦੇ ਵਿੱਚ, ਟਾਰਟਨ ਡਰੈਸ ਦੇ ਵਿੱਚ ਪਰਮਿੰਦਰ ਜੀ ਨੇ ਪਾਰਟਿਸਿਪੇਟ ਕੀਤਾ। ਕਿਹੋ ਜਿਹਾ ਐਕਸਪੀਰੀਅੰਸ ਸੀ, ਕੀ ਸੀ ਇਹ ਇਵੈਂਟ? ਆਓ ਇਸ ਬਾਰੇ ਕੁਝ ਗੱਲਬਾਤ ਕਰਦੇ ਹਾਂ। ਸੋ ਪਰਮਿੰਦਰ ਜੀ, ਇਹ ਇਵੈਂਟ ਹੈ ਕੀ ਸੀ ਜਿਹੜਾ ਨਿਊਯਾਰਕ ਵਿੱਚ ਹੋਇਆ ਤੇ ਇਸ ਦੇ ਵਿੱਚ ਕਿਹੋ ਜਿਹਾ ਜਿਹੜਾ ਰਿਸਪੌਂਸ ਸੀ ਤੁਹਾਨੂੰ ਮਿਲਿਆ ਉੱਥੇ? ਹਾਂਜੀ, ਇਹ ਨਾ ਐਨੂਅਲ ਇਵੈਂਟ ਹੁੰਦਾ ਹੈ ਨਿਊਯਾਰਕ ਦੇ ਵਿੱਚ, ਪਰ ਕੋਵਿਡ ਕਰਕੇ ਪਿਛਲੇ 2 ਸਾਲ ਨਹੀਂ ਹੋਇਆ। ਸੋ ਇਸ ਸਾਲ ਇਹ 24th ਨਿਊਯਾਰਕ ਟਾਰਟਨ ਪਰੇਡ ਸੀਗੀ, ਜਿੱਥੇ ਕਿ ਨਾ ਸਾਰੇ ਜਿਹੜੇ ਸਕਾਟਿਸ਼ ਲੋਕ ਅਮਰੀਕਾ ਵਿੱਚ ਰਹਿੰਦੇ ਆ ਜਾਂ ਜਿੰਨੇ ਵੀ ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਪਾਸਿਓਂ ਆਏ ਸੀਗੇ ਤੇ ਇਹ ਪਰੇਡ ਦੇ ਵਿੱਚ ਸ਼ਾਮਲ ਹੋਏ। ਤੇ ਇਸ ਪਰੇਡ ਦੇ ਵਿੱਚ ਬਹੁਤ ਹੀ ਰੌਣਕ ਹੈ ਔਰ ਬਹੁਤ ਇਨਫੋਰਮੇਸ਼ਨ ਸਿੱਖਣ ਨੂੰ ਮਿਲਦੀ ਹੈ ਜੀ। ਸੋ ਤੁਸੀਂ ਉੱਥੇ ਐਜ਼ ਅ ਸਿੱਖ ਰਿਪਰੈਜ਼ੈਂਟ ਕੀਤਾ, ਜਦੋਂ ਜਾ ਕੇ ਤੁਸੀਂ ਦੱਸਿਆ ਖਾਲਸਾ ਟਾਰਟਨ ਬਾਰੇ ਕਿ ਜੀ ਅਸੀਂ ਜਿੱਥੇ ਟਾਰਟਨ ਦਾ ਜੋ ਇਤਿਹਾਸ ਹੈ, ਸਕਾਟਿਸ਼ ਇਤਿਹਾਸ, ਉਸ ਨਾਲ ਸਿੱਖ ਇਤਿਹਾਸ ਨੂੰ ਜੋੜ ਕੇ ਅੱਗੇ ਆ ਰਹੇ ਹਾਂ। ਸੋ ਵਾਟ ਵਾਸ ਦ ਰਾਈਟ ਕਾਈਂਡ ਆਫ ਰਿਸਪੌਂਸ ਯੂ ਗॉट ਫਰਮ ਦ ਕਾਮਨ ਪੀਪਲ ਓਵਰ ਦੇयर ਹੂ ਆਰ ਪਾਰਟਿਸਿਪੇਟਿੰਗ? Amazing response, I must say. So to get yourself on this parade, I had to make a registration and tell them about what we are, what we did. We have to give them a lot of information before you get a place given to you. And ਇਸ ਸਾਲ ਸਾਡੀ ਪਹਿਲੀ ਵਾਰ ਸੀਗੀ। In fact, ਪਹਿਲੀ ਵਾਰ, it's the first time ever a Sikh a person has taken part in this parade. And we were very grateful that we also had our Nishan Sahib to give us that Shakti and the strength to go ahead with it. And we were very welcomed. Again, unique experience that you must have had over there. And then apart from that, Indeed. ਜਦੋਂ ਉੱਥੇ ਜਾ ਕੇ ਤੁਸੀਂ ਹੋਰ ਕਮਿਊਨਿਟੀਜ਼ ਦੇ ਵਿੱਚ ਸਿੱਖੀਜ਼ਮ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤੇ ਲੋਕਾਂ ਦਾ ਹੋਰ ਜਿਹੜਾ ਹੈਗਾ ਇਨਕੁਇਜ਼ਿਟਿਵਨੈਸ ਅਬਾਊਟ ਸਿੱਖੀਜ਼ਮ ਉਹ ਵਧੀ ਹੈ। ਐਂਡ ਕੰਗ੍ਰੈਚੁਲੇਸ਼ਨਸ ਫॉर ਡੂਇੰਗ ਯੋਰ ਪਾਰਟ ਰੀਲੀ ਵੈਲ। ਹੁਣ ਗੱਲ ਕਰੀਏ ਖਾਲਸਾ ਟਾਰਟਨ, ਅ ਯੂਨੀਕ ਫੈਸ਼ਨ ਜਿਹੜਾ ਤੁਹਾਡਾ ਬਲੈਂਡ ਹੈਗਾ, ਇਹਦੇ ਵਿੱਚ ਹੁਣ ਫਰਦਰ ਕੀ ਤੁਸੀਂ ਪਲਾਨ ਕਰ ਰਹੇ ਹੋ? ਹੋਰ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਇਨਕੋਰਪੋਰੇਟ ਕਰਨਾ ਚਾਹੁੰਦੇ ਹੋ?
ਹਾਂਜੀ, ਇਸ ਦਾ ਪ੍ਰੋਜੈਕਟ ਇਹ ਹੈਗਾ ਕਿ ਅਸੀਂ ਸ਼ਾਪਸ ਦੁਕਾਨਾਂ ਦੇ ਵਿੱਚ ਜੈਕਟਸ ਤੇ ਵੇਸਟਕੋਟ ਵਗੈਰਾ ਲਿਆਵਾਂਗੇ ਔਰ ਅਸੀਂ ਦੂਸਰੇ ਪ੍ਰੋਡਕਟ ਇਹ ਕਰਨੇ ਹੈਗੇ ਜਿੱਦਾਂ ਕਿ ਆਈਪੈਡ ਕਵਰ ਹੋਣ, ਕੰਪਿਊਟਰ ਕਵਰ ਹੋਣ, ਬੈਗ ਹੋਵੇ, ਬਰੀਫ ਕੇਸ ਔਰ ਬੇਬੀ ਚੇਂਜਿੰਗ ਬੈਗਸ ਹੁੰਦੇ ਆ ਮਦਰਸ ਲਈ, ਹੈਂਡ ਬੈਗਸ। ਤੇ ਆਪਾਂ ਇਹ ਇੱਦਾਂ ਕਰਨਾ ਹੈ ਕਿ ਸਾਰੇ ਪਾਸੇ ਖਾਲਸਾ ਟਾਰਟਨ ਦਿਖੇ ਆਪਾਂ ਨੂੰ, ਤੇ ਆਪਾਂ ਨੂੰ ਇਹ ਲੈਣ ਦੇ ਨਾਲ ਇਹ ਹੈਗਾ ਕਿ ਆਪਾਂ ਨੂੰ ਯਾਦ ਰਵੇ ਇਹਦੀ representation. The main message is this, that we remember the heritage and the meaning of this design. Right. ਜਿਸ ਤਰ੍ਹਾਂ ਕਿ ਅਸੀਂ ਕੜਾ ਪਾਉਂਦੇ ਆ ਨਾ, ਸਾਨੂੰ ਯਾਦ ਹੁੰਦਾ ਹੈ ਕਿ ਅਸੀਂ ਕੜਾ ਪਾਇਆ, ਸੱਜੇ ਹੱਥ ਵਿੱਚ ਸਾਡੇ ਕੜਾ ਹੈਗਾ ਤੇ ਇਸ ਕੜੇ ਦੇ ਨਾਲ ਅਸੀਂ ਕੋਈ ਗਲਤ ਕੰਮ ਨਹੀਂ ਕਰਨੇ। ਮਾਫ ਕਰਨਾ, ਮੈਂ also ਕਹਿਣਾ ਭੁੱਲ ਗਈ ਕਿ the 5 bands also represent the ਪੰਜ ਕਕਾਰ, ਮੈਂ ਉਹ ਭੁੱਲ ਗਈ ਸੀਗੀ ਕਹਿਣਾ। ਹਾਂਜੀ। So a message ਜਿਹੜਾ ਹੈਗਾ ਜੀ synonymous ਹੈਗਾ with the principles what we are talking about in Sikhism. How are you trying to reach to the youngsters, especially in our community? Because ਜਿੱਥੇ ਅੱਜ youngsters ਦੀ ਅਸੀਂ ਗੱਲ ਕਰਨੇ ਆ, they get very much enticed by outside things, but ਜਿਹੜਾ ਆਪਣਾ ਸਾਡਾ ਇਤਿਹਾਸ ਹੈਗਾ ਜਿਸ ਤੇ ਸਾਨੂੰ ਬੜਾ ਮਾਣ ਹੈ, we are proud of our legacy. But unfortunately, when it comes to carrying it forward, no doubt gurdwaras are full of people, but when it comes to youngsters, ਬਾਣੀ ਤੇ ਬਾਣੇ ਤੋਂ ਅਸੀਂ ਦੂਰ ਹੋ ਰਹੇ ਹਾਂ। ਇਸ ਖਾਲਸਾ ਟਾਰਟਨ ਰਾਹੀਂ ਕਿਸ ਤਰ੍ਹਾਂ ਤੁਸੀਂ ਪਹੁੰਚ ਕਰ ਰਹੇ ਹੋ ਨੌਜਵਾਨਾਂ ਤੱਕ? ਜੀ, would you like me to say it in English? Your choice, yeah. Okay, I'll speak a bit of both. So basically, I think this day and age, it is very, very important that we remember who we are, what we have the purpose in this life, what is our main purpose. And Guru Gobind Singh left a fantastic message for all of humanity ਕਿ ਆਹ ਕੰਮ ਕਰਨੇ ਆ ਜਿਹੜੇ ਸਹੀ ਨੇ, ਜਿਹੜੇ ਨਹੀਂ ਸਹੀ ਉਹਨਾਂ ਤੋਂ ਬਚ ਕੇ ਰਹਿਣਾ। ਸੋ ਅੱਜ ਕੱਲ ਸਾਰਾ ਕੁਝ ਮੀਡੀਆ ਰਿਲੇਟਡ ਹੈਗਾ ਆ, ਹਨਾ? ਤੇ for that reason we want our young people to actually embrace this tartan called Khalsa Tartan and wear it with such pride that people who don't even know, they look at you and they say, hey, what is this Khalsa Tartan? And then you stand there and you look at that one box which has so much history, heritage, and representation of the oneness. I think it's very important that our young people become the brand masters of this. And also, when you're wearing a very expensive scarf, which is branded, I will not mention the names, and you're wearing a Khalsa tartan. So the difference is when you wear a branded expensive scarf, that tells you that, you know, hey, I can wear this scarf because I can afford it. I have the money to flaunt and have this. With the Khalsa tartan scarf, although it is made by the very top manufacturers, the message that you're giving out is that, hey guys, I'm wearing Khalsa tartan to keep myself reminded, but I'm also being a helping hand to those who are not fortunate enough to be educated, and I'm being a helping hand there. So this comes as this comes as the service. This is the service that Guru Sahib left us with to do. And for that reason, I would really welcome all our young people to actually be the brand masters of this and promote it amongst everybody. It's a very noble mission that you're spearheading, but when you ship these products, what we are talking about right now, along with these tartans, is there some information also that you send to them about the importance of the tartan that they are buying, as to the history involved of Sikhs and of course the tartan? Yes, indeed. There is a small card that comes with it and that tells you, but I'm also hoping to increase a bit more and write all the names of the Panj Pyare, the Das Guru, the Panj Takhat, the Panj Kakar, so that when we gift it to somebody, the person, whoever it is, can actually see it. Now, I will be one more second. I have a very humble person from United States who has taken Sikhi, has become a Khalsa, and I sent him the scarf.
And he was so happy. He wrote me a beautiful message, which I haven't got around to putting on the Insta. But I am very grateful that he accepted all that. And I would like all our young people and our senior people, it is a unique unisex product. Everybody should flaunt it. Right. And where can people go and get this? Okay, so I'm also very concerned about the air miles. So to save our carbon footprints, I don't mind coming to Vancouver and do a stall, and that will save me the postage or postage for the customer, and it will be nice to meet everybody and promote it in person myself. Well, you're most so welcome. Tell me when, guys, and most I'll be welcome. there. And I would say Vaisakhi would be the best time next year, because we have 400,000 people from states as well as Canada converge into Surrey, and there's a big Vaisakhi parade which is taken out over there. But till that time, if anybody wants to go to your website or anywhere else, what would be that where they can get this product from? Sure. So it is www.khalsatartan, all one word, .com. www.khalsatartan.com. And if youngsters are Insta, they can go Khalsa_Tartan. That's it. Okay. Parminder ji, it was a pleasure talking to you. Congratulations for this noble mission that you have you are spearheading, and you have launched this, and the purpose is really spreading the message of oneness and humanity. Thank you very much, and best wishes. Thank you very much, Ji, and I thank all the people listening in, and please help for a very good cause. Khalsa has to do it. Thank you. Absolutely. Thank you. So ਇਹ ਸਨ ਸਾਡੇ ਅੱਜ ਦੇ ਮਹਿਮਾਨ ਪਰਮਿੰਦਰ ਕੌਰ ਕੂਨਰ ਜੀ, ਵੈਸਟ ਲੰਡਨ ਤੋਂ। khalsatartan.com ਇਹਨਾਂ ਦੀ ਵੈਬਸਾਈਟ ਹੈਗੀ, ਉੱਥੇ ਜਾ ਕੇ ਤੁਸੀਂ ਇਹ ਸਾਰੇ ਪ੍ਰੋਡਕਟਸ ਦੇਖ ਸਕਦੇ ਹੋ। ਇੱਕ ਬੜਾ ਯੂਨੀਕ ਮਿਸ਼ਨ ਇਹਨਾਂ ਨੇ ਲਾਂਚ ਕੀਤਾ ਹੈਗਾ, ਜਿੱਥੇ ਕਿ ਟਾਰਟਨ ਦੇ ਰਾਹੀਂ ਇਹ ਮੈਸੇਜ ਦੇ ਰਹੇ ਨੇ ਵਨਨੈਸ ਦਾ, ਹਿਊਮੈਨਿਟੀ ਦਾ, ਤੇ ਗੁਰੂਆਂ ਦਾ। ਸਾਰੀ ਕੌਮ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਜ਼ਰੂਰ ਸਪੋਰਟ ਕਰੀਏ ਐਸੇ ਨੋਬਲ ਕਾਜ਼ਜ਼, ਤਾਂ ਕਿ ਜੋ ਸਹੀ ਮੈਸੇਜ ਹੈ ਗੁਰਬਾਣੀ ਦਾ ਉਹ ਲੋਕਾਂ ਤੱਕ ਪਹੁੰਚ ਸਕੇ। थोड़ा मेरा साथ होया करता है मंडे टू फ्राइडे शाम के 6 बजे पैसिफिक स्टैंडर्ड टाइम के मुताबिक। इफ़ यू वांट टू बी अ पार्ट ऑफ दिस प्रोग्राम और यू नो समवन हु हैज़ कंट्रीब्यूटेड इन सम वे और द अदर, you can contact me through WhatsApp 604-603-7555 or you can email me at harpreetsingh@gmail.com। इस प्रोग्राम का मकसद है तुहानूं एजुकेट करना, इंस्पायर करना ते अवेयर करना, ते उस करके हर शाम नूं नवीं शख्सियत नाल तुहाडे नाल गलबात करदे हां। सो ज़रूर साडे नाल सांझ पाया करो, अपनी फीडबैक दिया करो, ताकि होर वधिया तरीके नाल असीं तुहानूं सर्व कर सकीए। इत्थे ही करना प्रोग्राम की समाप्ति, ते जांदे जांदे एक होर बेनती कि youtube.com/harpreetsingh show ते जाके तुसीं प्रोग्राम नूं सबसक्राइब कर सकते हो, ते हर रोज़ जिहड़े मिशन नूं लैके असीं तुहाडे तक प्रोग्राम्स लैके आने आ, उसका हिस्सा तुसीं भी बन सकते हो। लैना आ गया, फिर मुलाकात करांगे। हैव अ सेफ इवनिंग, स्टे हेल्दी एंड एंजॉय योरसेल्फ। ਕਾਸਾ ਟਾਈਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਈਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼ ਪੋਰਸਲਨ ਜਾਂ ਸਿਰੈਮਿਕ ਟਾਈਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਈਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 13042 84 ਐਵਨਿਊ ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604 330 7363 604 330 7363। ਹਰ ਇੱਕ NRI ਪੰਜਾਬੀ ਦੀ ਇਹ ਚਾਹ ਹੁੰਦੀ ਹੈ ਕਿ ਉਹ ਅੰਮ੍ਰਿਤਸਰ ਜ਼ਰੂਰ ਆਵੇ, ਇੱਥੇ ਆ ਕੇ ਮੱਥਾ ਉਹ ਟੇਕਦਾ ਹੀ ਹੈ। ਐਂਡ ਆਫ ਕੋਰਸ ਅੰਮ੍ਰਿਤਸਰ ਜੇ ਆਈਏ ਤੇ ਸ਼ਾਪਿੰਗ ਨਾ ਕਰੀਏ, ਇਹ ਤਾਂ ਆਫ ਕੋਰਸ ਸੰਭਵ ਹੀ ਨਹੀਂ ਹੈ। ਪਰ ਹੁਣ ਸਾਡੇ ਵਾਸਤੇ ਸਾਰਿਆਂ ਹੀ ਲਈ ਇੱਕ ਖੁਸ਼ਖਬਰੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਮਾਲ ਰੋਡ ਦੇ ਉੱਤੇ ਇੱਕ ਬਹੁਤ ਹੀ ਵਧੀਆ ਸਟੋਰ ਜਿਸ ਦਾ ਨਾਮ ਹੈ ਅਨਿਲ ਸਟੋਰ, ਉਹ ਖੁੱਲ ਚੁੱਕਿਆ ਹੈ, ਜਿੱਥੇ ਕਿ ਲੇਡੀਜ਼, ਜੈਂਟਸ ਅਤੇ ਬੱਚਿਆਂ ਦੇ ਤੁਸੀਂ ਸਟਿਚਡ ਅਤੇ ਅਨਸਟਿਚਡ ਕੱਪੜੇ ਖਰੀਦ ਸਕਦੇ ਹੋ। ਸੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਖਾਸ ਤੌਰ ਉੱਤੇ ਜਿਹੜਾ ਮੇਰਾ ਪ੍ਰੋਗਰਾਮ ਦੇਖਦੇ ਹੈਗੇ ਨੇ, ਕਿ ਜਦੋਂ ਵੀ ਅੰਮ੍ਰਿਤਸਰ ਆਓ ਤਾਂ ਇੱਥੇ ਆ ਕੇ ਜ਼ਰੂਰ ਸ਼ਾਪਿੰਗ ਕਰੋ, ਅਤੇ ਬਹੁਤ ਹੀ ਵਧੀਆ ਕੀਮਤਾਂ ਤੇ ਤੁਹਾਨੂੰ ਇਹ ਸਾਰੇ ਚੀਜ਼ਾਂ ਮਿਲ ਸਕਦੀਆਂ ਨੇ। ਹੇਠ ਲਿਖੇ ਐਡਰੈਸ ਅਤੇ ਫੋਨ ਤੇ ਤੁਸੀਂ ਫੋਨ ਵੀ ਕਰ ਸਕਦੇ ਹੋ, ਤੇ ਜੇਕਰ ਅੰਮ੍ਰਿਤਸਰ ਨਹੀਂ ਆ ਰਹੇ, ਈਵਨ ਕੈਨੇਡਾ ਵਿੱਚ ਰਹਿੰਦੇ ਹੋਏ ਵੀ ਤੁਸੀਂ ਇਹਨਾਂ ਨੂੰ ਫੋਨ ਕਰੋ ਅਤੇ ਇਹ ਤੁਹਾਨੂੰ ਆਨਲਾਈਨ ਸ਼ਾਪਿੰਗ ਵੀ ਕਰਵਾ ਸਕਦੇ ਹੋ।